वाहिगुरु जी का खालसा, वाहिगुरु जी की फतेह। पहरेदार चैनल देख रहे दर्शकों का मैं रीना रत्तू स्वागत करती हाँ। हाजरा थोड़े लिए अज का मुद्दा प्रोग्राम लैके। साडा अज का मुद्दा है गुरदासपुर रैली दे विच बादल क्या ने जिस तरह दीयां धमकियां शरेआम जनता नूं दित्तियां हन कि सिरियां नप देंगे तो गिची फड़ लवेंगे। अजिही भद्दी शब्दावली दे नाल की सूबे च सदभावना पैदा हो सकती है? साडा अज का मुद्दा इसे संबंधी। साढ़े नाल स्टूडियो च मौजूद ने पहरेदार के मुख संपादक सरदार जसपाल सिंह हेरा जी। वीर जी वाहेगुरु जी का खालसा, वाहेगुरु जी की फतेह। पंजाब की सत्ताधारी पार्टी ने पंजाब दे विच सद्भावना पैदा करन दे लई सद्भावना रैलियां दा ठग ठगा शुरू किया होया है। जिस तरह की भद्दी शब्दावली ते जिस तरह दी धमकियां शरेआम इस सद्भावनावां रैलियां च दित्तियां जा रही हैं, की उस दे नाल सूबे दे विच सद्भावना पैदा हो सकती है? तुसीं इस कीते होए शरेआम धमकियां कह लवो जां फिर कह लवो कि भद्दी शब्दावली, की टिप्पणी करदे हो? देखो बीबा, पहली गल तो यह है जी मुख रूप दे विच के बादलों ने इन रैलियां का ना सद्भावना रैलियां क्यों रखे। जो बठिंडे 23 तरीक नूं रैली की गई है उहदे च प्रकाश सिंह बादल के मुढ़ले शब्द से कि असी ये सद्भावनावां रैलियां किसी रियासी मनोरथ लई नहीं कर रहे, असी ये सद्भावनावां रैलियां सूबे च अमन कानून नूं बनाई रखण लई ते सूबे च जिहड़े वख वख फिरके रहिंदे आ उहनां च सद्भावना पैदा करन लई ये रैलियां कर रहे हैं। हाँ जी। सो पहला सवाल तो साडे सामने यही खड़ा हो जाता कि बादल नूं किहड़ी ऐनक दे नाल ये दिखाई दिता कि सूबे दे विच किसे भी तरह की कोई फिरकू नफरत आ, किसी भी तरह की कोई फिरकू अग बलदी आ, किसी भी तरह के कोई फिरकू झगड़े फसाद दंगे हो रहे आ। तो जो पंजाब दे विच कोई एहो जी गल ही नहीं, पंजाब दे विच मुख मुद्दा की पिछले दिनों च बनिया कि श्री गुरु ग्रंथ साहिब जी महाराज के पवित्र अंगा का कतलेआम होया, गुरबाणी की नरादरी हुई, दुष्ट ताकत से जड़ियाँ उन्होंने सरकार फड़ नहीं सकी, उल्टा जिहड़ा शांतमई ढंग दे नाल संगतां संघर्ष कर रही सी उन्हां ते सरकार ने गोली चक के चला के सिंह शहीद करते, शहीद करन वाले पुलिस वालियां ते उन्हां दे नाम ते परचे दर्ज नहीं हुए। हाँ जी। मुद्दा साडे सामने ये सी कि गुरु नूं चैलेंज किया गया, वंगारिया गया, गुरु ते हमले हुए। सो उन्हां हमलिया के विरोध च, गुरु की हो रही नरादरी के विरोध च सिख संगत से जड़ियाँ वो मैदान च नितरियां, शांतमई ढंग के नाल संघर्ष किया। सो ये शांतमई ढंग के नाल जिहड़ा संघर्ष हो रहा सी उहदे नाल पंजाब दे विच किसी भी तरह की कोई जिहड़ी आपां पहलां गल कर चुके हैं कि कोई भी किसी तरह की फिरकू मतलब नफरत जां फिरकू जहर जां असीं वो जिहड़ी गल करते हैं कि फिरकू अग वाली गल है जिहड़ी वह किसी थां ते भी 0% भी दिखाई नहीं दिती। उन्हां रैलियां दे विच जिहड़े धरने दिते गए उन्हां दे विच हिंदू भाई भी बैठते रहे आके, उन्हां च मुसलमान भाई भी बैठते रहे, उन्हां विच ईसाई भाई भी आके बैठते रहे, गुरु के नाम से श्री गुरु ग्रंथ साहिब महाराज समुची मानवता दे सांझे रहे। सो एक गल तो उत्थे आ गई कि फिर आखिर नूं पंजाब च सद्भावना कि जिन्हों खतरा पैदा हो गया सी जिन्हों लैके बादल के रैलियां कर रहे ने। हाँ, जिहड़ी सद्भावना नूं खतरा पैदा होया बादलों की गद्दी नूं खतरा पैदा होया, बादलों की होंद नूं खतरा पैदा होया, तो इन्होंने अपनी होंद नूं बना के रखण लई, अपनी गद्दी नूं बना के रखण दे लई, अपनी जिहड़ी सत्ता जिन्हों 25 साल राज करन दी गल करदे आ उहनूं बना के रखण दे लई इन्होंने जरूर एक नवीं सियासी खेड है जिहड़ी उह शुरू कर दित्ती आ कि पंजाब दे विच फिरकू नफरत नहीं है। हाँ जी। जो गुरु साहिबान के नाम से जां गुरु साहिब की हो रही बेअदबी के विरोध च सिख संगत उठिया उन्होंने किसी फिरके ते किसी धर्म ते इल्जाम नहीं लाया, उन्होंने मंग की कि दुष्ट ताकत कोई भी ने चाहे वो उन्होंने नंगा किया जाए, उन्होंने गिरफ्तार किया जाए। सो उहदे नाल पंजाब दे विच कुते भी असी नहीं कह सकते भी किसी तरह की कड़त्तन पैदा हुई आ, जे बंद भी होया तो उहदे विच भी जे काली दिवाली मनाई गई है तो उहदे विच भी हिंदुआं ने मतलब पूरा सिखां दे नाल जो कि उन्होंने मन की स्थिति देखदे आया कि गुरु साहिबान का एडा वड्डी नरादरी हुई है, कतलेआम होया, उहदा हर सिख नूं जिहड़ी पीड़ा का अहसास सी उह उहने गुआंढी ने चाहे वह हिंदू सी चाहे मुसलमान सी उहने भी किया। तो ये साडे सामने है कि इस बार पंजाब च जिहड़ी काली दुआली सी उहने इस तरह का कोई फिरकू नफरत नहीं पैदा की,
ਕਿ ਦੂਜੇ ਫਿਰਕੇ ਨੇ ਇਹ ਗੱਲ ਆ ਜਿਹੜੀ ਇਹਨੂੰ ਮਤਲਬ ਨਫ਼ਰਤ ਨਾਲ ਦੇਖਿਆ ਹੋਵੇ ਕਿ ਸਾਡੀ ਦੀਵਾਲੀ ਆ ਜਿਹੜੀ ਉਹ ਖਰਾਬ ਕੀਤੀ ਜਾ ਰਹੀ ਆ, ਫਿਰ ਉਸ ਦੇ ਉਲਟਾ ਬਾਅਦ ਇੱਕ ਤਰ੍ਹਾਂ ਦੇ ਨਾਲ ਭਾਈਚਾਰਕ ਸਾਂਝ ਦਾ ਸਬੂਤ ਦਿੱਤਾ ਹੈ ਉਹਨਾਂ ਨੇ। ਕੁਦਰਤੀ ਗੱਲ ਹੈ ਕਿ ਜਦੋਂ ਤੁਸੀਂ ਕਿਸੇ ਦੇ ਦੁੱਖ 'ਚ ਸਾਂਝੀ, ਉਹਦਾ ਦੁੱਖ ਵੀ ਘਟਦਾ ਅਤੇ ਉਹਦੀ ਤੁਹਾਡੇ ਨਾਲ ਨੇੜਤਾ ਵੀ ਵੱਧਦੀ ਆ। ਸੋ ਇਹ ਕੁਝ ਪੰਜਾਬ ਦੇ ਵਿੱਚ ਵਾਪਰਿਆ ਅਤੇ ਹੁਣ ਅੱਜ ਜਿਹੜੀ ਗੱਲ ਬਾਦਲ ਕੇ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਸਦਭਾਵਨਾ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਉਹ ਸਿਰਫ ਅਤੇ ਸਿਰਫ ਬਾਦਲ ਆਪਣੀ ਕੁਰਸੀ ਬਚਾਉਣ ਲਈ ਅਤੇ ਆਪਣੀ ਜਿਹੜੀ ਸੱਤਾ ਵਾ ਉਹਨੂੰ ਬਚਾਉਣ ਲਈ, ਆਪਣੀ ਹੋਂਦ ਨੂੰ ਬਚਾਉਣ ਲਈ, ਕਿਉਂਕਿ ਉਹ ਖੁੱਡਾਂ 'ਚ ਜਾ ਵੜੇ ਸੀ, ਬਾਹਰ ਨਿਕਲਣ ਦਾ ਉਹਨਾਂ ਕੋਲ ਕੋਈ ਤਰੀਕਾ ਨਹੀਂ ਸੀ, ਉਹ ਮਤਲਬ ਸਿੱਖ ਸੰਗਤਾਂ ਦਾ ਸਾਹਮਣਾ ਕਰਨ ਦੇ ਯੋਗ ਨਹੀਂ ਸੀ ਰਹੇ। ਅੱਜ ਇੱਕ ਉਹ ਇੱਕ ਨਵਾਂ ਮਖੌਟਾ ਪਾ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਏ ਆ। ਅੱਜ ਪੰਜਾਬ ਦੇ ਲੋਕ ਸਿਆਣੇ ਨੇ, ਬਾਖੂਬੀ ਜਾਣਦੇ ਨੇ, ਅਤੇ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਜਿਸ ਰੈਲੀ ਦੇ ਵਿੱਚ ਤੁਸੀਂ ਵਿਰੋਧੀਆਂ ਨੂੰ ਇਹ ਕਹਿ ਰਹੇ ਹੋ ਕਿ ਅਸੀਂ ਗਿੱਚੀਆਂ ਨੱਪ ਦਿਆਂਗੇ, ਅਸੀਂ ਧੌਣਾ ਨੱਪ ਦਿਆਂਗੇ, ਅਸੀਂ ਸਿਰੀਆਂ ਫੇਰ ਦਿਆਂਗੇ, ਮਤਲਬ ਇਸ ਤਰ੍ਹਾਂ ਦੀ ਸ਼ਬਦਾਵਲੀ ਜਿੱਥੇ ਵਰਤੀ ਜਾਂਦੀ ਹੈ ਕਿ ਤੁਸੀਂ ਆਪਣੇ ਵਿਰੋਧੀ ਨੂੰ ਕਹਿੰਦੇ ਹੋ ਕਿ ਅਸੀਂ ਤੁਹਾਡੀਆਂ ਸਿਰੀਆਂ ਫੇਰ ਦਿਆਂਗੇ, ਅਸੀਂ ਤੁਹਾਡੀਆਂ ਗਿੱਚੀਆਂ ਨੱਪ ਲਾਂਗੇ, ਅਤੇ ਉਹਦੇ ਤੋਂ ਬਾਅਦ ਸ਼ਾਂਤੀ ਕਿਵੇਂ ਰਹੂਗੀ? ਹਾਂਜੀ, ਫਿਰ ਸ਼ਾਂਤੀ ਭੰਗ ਕਰਨ ਦਾ ਜ਼ਿੰਮੇਵਾਰ ਕੌਣ ਹੋਊਗਾ ਪੰਜਾਬ ਦੇ ਵਿੱਚ? ਜਿਹੜੇ ਸਿਰੀਆਂ ਨੱਪਣ ਦੀ ਗੱਲ ਕਰਦੇ ਨੇ, ਜਿਹੜੇ ਗਿੱਚੀਆਂ ਫੇਰਨ ਦੀ ਗੱਲ ਕਰਦੇ ਨੇ ਉਹ ਹੋਣਗੇ, ਜਾਂ ਜਿਹੜੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਨੇ? ਸੋ ਇਹ ਫੈਸਲਾ ਪੰਜਾਬ ਦੇ ਲੋਕਾਂ ਨੇ ਵੀ ਕਰਨਾ ਵਾ, ਫੈਸਲਾ ਇਤਿਹਾਸ ਨੇ ਵੀ ਕਰਨਾ ਕਿ ਅੱਜ ਜਿਹੜਾ ਇਸ ਸਮੇਂ ਵਰਤਮਾਨ ਸਮੇਂ ਦੇ ਵਿੱਚ ਜੇ ਪੰਜਾਬ ਦੇ ਅਮਨ ਚੈਨ ਸ਼ਾਂਤੀ ਨੂੰ ਲਾਂਬੂ ਲਾਉਣ ਦਾ ਯਤਨ ਕੋਈ ਕਰ ਰਿਹਾ ਤਾਂ ਉਹ ਸਿਰਫ ਅਤੇ ਸਿਰਫ ਬਾਦਲ ਕੇ ਨੇ, ਉਹਨਾਂ ਤੋਂ ਇਲਾਵਾ ਹੋਰ ਕੋਈ ਨਹੀਂ। ਫਿਰ ਬਾਦਲ ਕਿਆਂ ਨੇ ਆਪਣੀਆਂ ਰੈਲੀਆਂ ਦਾ ਨਾਮ ਸਦਭਾਵਨਾਵਾਂ ਕਿਉਂ ਰੱਖਿਆ ਅਤੇ ਉਹ ਪੰਜਾਬ 'ਚ ਕਿੰਨੀ ਅਤੇ ਕਿਹੜੀ ਸਦਭਾਵਨਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹਨ? ਬਾਬਾ ਉਹੀ ਤਾਂ ਮੈਂ ਗੱਲ ਕੀਤੀ ਹੈ, ਇਹ ਤਾਂ ਇਹ ਸਵਾਲ ਹੈ ਜਿਹੜਾ ਇਹ ਅੱਜ ਦੀ ਤਰੀਕ ਦੇ ਵਿੱਚ ਜਦੋਂ ਰੈਲੀ ਦੇ ਵਿੱਚ ਰੈਲੀ ਦਾ ਜਿਹੜਾ ਮੇਨ ਹੈਡਿੰਗ ਆ ਕਿ ਅਸੀਂ ਵਿਰੋਧੀਆਂ ਦੀਆਂ ਗਿੱਚੀਆਂ ਫੜ ਲਾਂਗੇ, ਸਿਰੀਆਂ ਫੇਰ ਦਿਆਂਗੇ, ਧੌਣਾ ਫੜ ਲਾਂਗੇ, ਇਹ ਸਿਰਲੇਖ ਲੱਗ ਰਿਹਾ ਅਤੇ ਇਹ ਸਵਾਲ ਆ ਜਿਹੜਾ ਇਹ ਬਾਦਲ ਕਿਆਂ ਨੂੰ ਪੁੱਛਿਆ ਜਾਣਾ ਚਾਹੀਦਾ ਕਿ ਆਖਰ ਨੂੰ ਤੁਸੀਂ ਲੋਕਾਂ ਨੂੰ ਡਰਾ ਕੇ ਆਪਣੇ ਵਿਰੋਧੀਆਂ ਨੂੰ ਧਮਕੀਆਂ ਦੇ ਕੇ ਕਿਹੜੀ ਸਦਭਾਵਨਾ ਪੈਦਾ ਕਰਨੀ ਚਾਹੁੰਦੇ ਹੋ? ਸੋ ਉਸ ਦਾ ਜਵਾਬ ਆ ਜਿਹੜਾ ਉਹ ਬਾਦਲ ਕਿਆਂ ਤੋਂ ਇਸ ਵੇਲੇ ਲੈਣਾ ਬਣਦਾ ਕਿ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਅਮਨ ਚੈਨ ਨੂੰ ਲਾਂਬੂ ਕਿਉਂ ਲਾਉਣ ਲੱਗੇ ਹੋਏ ਨੇ ਅਤੇ ਪੰਜਾਬ 'ਚ ਕਿਹੜੀ ਸਦਭਾਵਨਾ ਉਹ ਪੈਦਾ ਕਰ ਰਹੇ ਨੇ। ਸੋ ਇਹ ਬਿਲਕੁਲ ਸਾਫ਼ ਅਤੇ ਸਪੱਸ਼ਟ ਗੱਲ ਹੋ ਗਈ ਹੈ, ਜਿਹੜਾ ਮੈਂ ਬਾਰ ਬਾਰ ਇੱਕ ਗੱਲ ਦਾ ਦਾਅਵਾ ਕਰਦਾ ਕਿ ਅੱਜ ਜੇ ਪੰਜਾਬ ਦੇ ਅਮਨ ਚੈਨ ਨੂੰ ਕਿਸੇ ਤੋਂ ਸਭ ਤੋਂ ਵੱਧ ਖਤਰਾ ਤਾਂ ਉਹ ਬਾਦਲ ਕਿਆਂ ਤੋਂ। ਇੱਕ ਸੂਬੇ ਦਾ ਉਪ ਮੁੱਖ ਮੰਤਰੀ ਸਦਭਾਵਨਾ ਰੈਲੀ ਦੇ ਨਾਮ 'ਤੇ ਸ਼ਰੇਆਮ ਜਨਤਾ ਨੂੰ ਧਮਕੀਆਂ ਦਿੰਦਾ ਹੈ ਅਤੇ ਉੱਪਰੋਂ ਦੀ ਜ਼ਰੂਰਤ ਤੋਂ ਜ਼ਿਆਦਾ ਹਮੇਸ਼ਾ ਬੜਕਾ ਮਾਰਦਾ ਹੈ, ਤੁਸੀਂ ਇਸ 'ਤੇ ਕੀ ਟਿੱਪਣੀ ਕਰਦੇ ਹੋ? ਦੇਖੋ ਬੀਬੀ, ਇੱਕ ਗੱਲ ਤਾਂ ਇਹ ਆ ਕਿ ਸੁਖਬੀਰ ਬਾਦਲ ਕੁਛ ਵੀ ਕਹਿੰਦਾ, ਬੇਸ਼ੱਕ ਉਹ ਗੰਭੀਰ ਵੀ ਹੋਵੇ, ਗੰਭੀਰਤਾ ਨਾਲ ਵੀ ਕਹਿੰਦਾ ਹੋਵੇ, ਉਹਦਾ ਪੰਜਾਬ ਦੇ ਲੋਕਾਂ 'ਚ ਅਕਸ ਇਹੋ ਜਿਹਾ ਬਣ ਗਿਆ ਕਿ ਉਸ ਦੇ ਬਿਆਨ ਨੂੰ, ਉਸ ਦੀਆਂ ਬੜਕਾਂ ਨੂੰ, ਉਸ ਦੇ ਐਲਾਨ ਨੂੰ ਪੰਜਾਬੀ ਨੇ ਜਿਹੜੇ ਉਹ ਗੰਭੀਰਤਾ ਨਾਲ ਲੈਂਦੇ ਹੀ ਨਹੀਂ। ਉਹ ਜਿਹੜਾ ਜਿਹੜੀ ਉਹ ਟਿੱਪਣੀ ਕਰਦੇ ਨੇ ਉਹ ਅਸੀਂ ਸਾਰੇ ਜਾਣਦੇ ਹਾਂ ਅਤੇ ਉਹ ਗੱਲ ਆ ਜਿਹੜੀ ਮਤਲਬ ਵੱਖੋ ਵੱਖਰੇ ਸੋਸ਼ਲ ਮੀਡੀਆ 'ਤੇ ਵੀ ਵਾਰ ਵਾਰ ਹੁੰਦੀ ਆ ਕਿ ਇੱਕ ਗੱਬੀ 'ਤੇ ਨਸ਼ੇੜੀ ਆ, ਇਹਦੇ 'ਤੇ ਕੀ ਤਵਾਰ ਕੀਤਾ ਜਾਵੇ। ਸੋ ਇਸ ਤਰ੍ਹਾਂ ਦੀ ਇੱਕ ਉਹਦਾ ਅਕਸ ਹੈ ਜਿਹੜਾ ਸੱਚਾ ਝੂਠਾ ਜੋ ਵੀ ਮੜਿਆ, ਉਹਦਾ ਇੱਕ ਅਕਸ ਬਣ ਗਿਆ ਕਿ ਜਿਹੜੀ ਗੱਲ ਉਹ ਖੁਦ ਵੀ ਪ੍ਰਮਾਣ ਕਰਦਾ ਕਿ ਲੋਕ ਉਹਨੂੰ ਗੱਪੀ ਕਹਿਣ ਲੱਗ ਗਏ ਨੇ। ਸੋ ਇੱਕ ਉਹਦਾ ਅਕਸ ਬਣ ਗਿਆ ਇਹ ਕਿ ਇਸ ਵਿਅਕਤੀ ਨੇ ਲੋੜ ਤੋਂ ਵੱਧ, ਜਿਹਦਾ ਕੋਈ ਮਤਲਬ ਅਰਥ ਨਹੀਂ ਹੁੰਦਾ, ਜਿਹਦਾ ਕੋਈ ਸਿਰ ਪੈਰ ਨਹੀਂ ਹੁੰਦਾ, ਇਹਨੇ ਇਹੋ ਜਿਹੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ। ਸੋ ਆਹ ਜਿਹੜੀ ਗੱਲ ਸਦਭਾਵਨਾ ਰੈਲੀ ਜਿਹੜੀ ਕੱਲ੍ਹ ਇਹਨਾਂ ਦੀ ਗੁਰਦਾਸਪੁਰ ਹੋਈ ਹੈ, ਜੇ ਉੱਥੇ ਸੁਖਬੀਰ ਬਾਦੇ ਜਿਹੜੇ ਚਮਚੇ ਨੇ, ਜਿਹੜੇ ਉਹਦੇ ਆਗੂ ਨੇ, ਉਹਨਾਂ ਨੇ ਜੇ ਸਿਰੀਆਂ ਨੱਪਣ ਦੀ, ਧੌਣਾ ਨੱਪਣ ਦੀ ਗੱਲ ਕੀਤੀ ਹੈ ਤਾਂ ਉਹਦੀ ਸ਼ੁਰੂਆਤ ਕਿਹਨੇ ਕੀਤੀ ਸੀ? ਸੁਖਬੀਰ ਬਾਦਲ ਨੇ ਖੁਦ, ਹਾਂਜੀ, ਉਹਨੇ ਕਿਹਾ ਸੀਗਾ ਕਿ ਅਸੀਂ ਮਤਲਬ ਕਿਸੇ ਨੂੰ ਖੰਗਣ ਨਹੀਂ ਦੇਣਾ। ਸੋ ਉਹ ਜਿਹੜੀ ਸੁਖਬੀਰ ਬਾਦਲ ਦੀ ਸ਼ਬਦਾਵਲੀ ਸੀ ਜਾਂ ਸੁਖਬੀਰ ਬਾਦਲ ਦੀ ਜਿਹੜੀ ਸੇਧ ਸੀ, ਅੱਜ ਉਹਦੇ ਜਿਹੜੇ ਥੱਲੇ ਵਾਲੇ ਲੋਕ ਹੈਗੇ ਨੇ ਉਹ ਉਸ ਸੇਧ 'ਤੇ ਅੱਗੇ ਚੱਲ ਰਹੇ ਨੇ ਅਤੇ ਆਉਣ ਵਾਲੇ ਦਿਨਾਂ 'ਚ ਜਦੋਂ ਜੇ ਕੋਈ ਇਹੋ ਜਿਹੀ ਵੜਕ ਜਾ ਕੇ ਕਿਸੇ ਪਿੰਡ ਦੀ ਸੱਥ 'ਚ ਮਾਰੂਗਾ, ਕਿਸੇ ਇਹੋ ਜਿਹੇ ਸਮਾਗਮ 'ਚ ਮਾਰੂਗਾ, ਤਾਂ ਉੱਥੇ ਜਿਹੜੇ ਬੈਠੇ ਲੋਕ ਹੋਣਗੇ ਉਹ ਉਹਨੂੰ ਬਖਸ਼ਣਗੇ ਨਹੀਂ। ਹਾਂਜੀ, ਇਹ ਇੱਕ ਤਰ੍ਹਾਂ ਦਾ ਉਹਨੇ ਮਤਲਬ ਪੰਜਾਬ ਦੇ ਵਿੱਚ, ਜਿਵੇਂ ਵਾਰ ਵਾਰ ਗੱਲ ਕਰ ਰਿਹਾ ਕਿ ਉਹਨਾਂ ਦੀ ਇਹ ਕੋਸ਼ਿਸ਼ ਆ ਕਿ ਪੰਜਾਬ ਦੇ ਵਿੱਚ ਖਾਨਾ ਜੰਗੀ ਦਾ ਮਾਹੌਲ ਸਿਰਜ ਦਿੱਤਾ ਜਾਵੇ, ਕਿ ਉਹ ਪੰਜਾਬ 'ਚ ਰਾਸ਼ਟਰਪਤੀ ਰਾਜ ਲਾਗੂ ਕਰਨਾ ਚਾਹੁੰਦੇ ਨੇ, ਉਹਨਾਂ ਦੀ ਸੋਚ ਕੀ ਆ ਇਹ ਉਹਨਾਂ ਨੂੰ ਪਤਾ ਹੋਊਗਾ। ਪਰੰਤੂ ਇਸ ਵੇਲੇ ਜਿਹੜੀ ਗੱਲ ਫਿਰ ਮੈਂ ਮੁੜ ਕੇ ਉਹੀ ਕਹਿੰਦਾ ਕਿ ਜੇ ਪੰਜਾਬ ਦੇ ਵਿੱਚ ਅੱਜ ਕਿਸੇ ਅਮਨ ਚੈਨ ਨੂੰ, ਪੰਜਾਬ ਦੇ ਭਾਈਚਾਰੇ ਇੱਕ ਏਕਤਾ ਨੂੰ ਖਤਰਾ, ਤਾਂ ਉਹ ਸਿਰਫ ਅਤੇ ਸਿਰਫ ਬਾਦਲਾਂ ਦੀ ਜਿਹੜੀ ਕਾਲੀ ਸੋਚ ਆ,
ਜਿਹੜੀ ਸੱਤਾ ਤੇ ਜੱਫਾ ਪਾ ਕੇ ਰੱਖਣ ਦੀ ਸੋਚ ਆ ਉਹਦੇ ਤੋਂ ਹੋਰ ਕਿਸੇ ਤੋਂ ਨਹੀਂ। ਕੈਪਟਨ ਦੀ ਬਠਿੰਡੇ ਰੈਲੀ ਦੇ ਮੁਕਾਬਲੇ ਸੁਖਬੀਰ ਨੇ ਪਟਿਆਲੇ ਵਿਖੇ ਰੈਲੀ ਕਰਨ ਦਾ ਦਾਅਵਾ ਕੀਤਾ ਹੈ, ਤੁਸੀਂ ਕੀ ਟਿੱਪਣੀ ਕਰਦੇ ਹੋ? ਗੱਲ ਤਾਂ ਫਿਰ ਉੱਥੇ ਹੀ ਆ ਗਈ ਕਿ ਸੁਖਬੀਰ ਬਾਦਲ ਆ ਜਿਹੜਾ ਉਹ ਕਦੇ ਵੀ ਗੰਭੀਰਤਾ ਨਾਲ ਕਿਸੇ ਗੱਲ ਨੂੰ ਸੋਚ ਕੇ ਕਿਸੇ ਗੱਲ ਨੂੰ ਵਿਚਾਰ ਕੇ ਐਲਾਨ ਨਹੀਂ ਕਰਦਾ ਜੀ। ਜੋ ਮੂੰਹ 'ਚ ਆਈ, ਜੋ ਲੋੜ ਦੇ ਵਿੱਚ ਕਿਹਾ ਗਿਆ ਉਹ ਕਹਿਤਾ ਜੀ। ਕਿ ਕੈਪਟਨ ਨੇ ਕਿਹਾ ਕਿ ਮੈਂ ਉੱਥੇ ਬਹੁਤ ਵੱਡੀ ਰੈਲੀ ਕਰੂੰਗਾ, ਬਠਿੰਡੇ ਅਸੀਂ ਉਹਦੇ ਪਟਿਆਲੇ ਬਹੁਤ ਉਦੋਂ ਵੱਡੀ ਰੈਲੀ ਕਰਾਂਗੇ। ਮਤਲਬ ਲਲਕਾਰ ਜਿਹੜੇ, ਮਤਲਬ ਇੱਕ, ਮਤਲਬ ਕਿਸੇ ਗੰਭੀਰ ਬੰਦੇ ਦੀ ਬਜਾਏ ਇੱਕ ਜਿਵੇਂ ਆਮ ਮਤਲਬ ਬੰਗਾਰਨਾ ਹੁੰਦਾ ਕਿ ਚੁਣੌਤੀ ਦੇਣੀ ਹੁੰਦੀ ਆ, ਜਿਵੇਂ ਛੋਟੇ ਬੱਚੇ ਕਰਦੇ ਨੇ ਕਿ ਤੁਸੀਂ ਬੇ ਤੂੰ ਮੇਰੀ ਗੁੱਤੀ ਢਾਈ ਆ, ਮੈਂ ਤੇਰੀ ਗੁੱਤੀ ਢਾਉਣੀ ਹੀ ਢਾਉਣੀ ਆ। ਸੋ ਇਸ ਸਥਿਤੀ ਦੇ ਵਿੱਚ ਅਸੀਂ ਇੱਕ ਸੂਬੇ ਦਾ ਉਪ ਮੁੱਖ ਮੰਤਰੀ ਆ ਉਹਨੂੰ ਇਹ ਵਿਚਾਰਨਾ ਚਾਹੀਦਾ ਕਿ ਮੈਂ ਜਿਹੜੀ ਗੱਲ ਕਰ ਰਿਹਾ ਇਹਦੇ ਆਖਰ ਨੂੰ ਦੂਰ ਰਸਤੇ ਕੀ ਹੋਣਗੇ। ਤੁਸੀਂ ਰੈਲੀਆਂ ਕਰ ਰਹੇ ਹੋ, ਸਦਭਾਵਨਾ ਰੈਲੀਆਂ ਕਰ ਰਹੇ ਹੋ, ਤੁਸੀਂ ਉਹਦੇ ਬਾਰੇ ਪ੍ਰਚਾਰ ਕਰ ਰਹੇ ਹੋ ਕਿ ਉੱਥੇ 2 ਲੱਖ ਦਾ ਇਕੱਠ ਹੋ ਰਿਹਾ, ਉੱਥੇ 2.5 ਦਾ ਹੋ ਰਿਹਾ, ਉੱਥੇ 1.5 ਦਾ ਹੋ ਰਿਹਾ, ਉੱਥੇ 1 ਦਾ ਹੋ ਰਿਹਾ, ਕਰੀ ਜਾਓ ਰੈਲੀਆਂ, ਤੁਸੀਂ ਕਰੀ ਜਾ ਰਹੇ ਹੋ, ਪਰੰਤੂ ਕਿਸੇ ਨੂੰ ਵਿਗਾੜ ਕੇ ਇਸ ਤਰ੍ਹਾਂ ਦਾ ਮਤਲਬ ਪੈਦਾ ਕਰਨ ਦੀ ਸਥਿਤੀ ਪੰਜਾਬ ਦੇ ਵਿੱਚ ਕਿ 2 ਧਿਰਾਂ ਟਕਰਾ ਜਾਣ। ਹਾਂਜੀ, ਸੂਬੇ ਦੇ ਜਿਹੜੇ ਹਾਕਮ ਨੇ ਉਹਨਾਂ ਨੇ ਤਾਂ ਪੰਜਾਬ ਦਾ ਜਿਹੜਾ ਅਮਨ ਚੈਨ ਕਾਨੂੰਨ ਆ ਇਹਦੀ ਰਾਖੀ ਕਰਨੀ ਆ ਕਿ ਉਹ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਉਹ ਗੱਲ ਫਿਰ ਸਾਬਤ ਹੁੰਦੀ ਆ ਕਿ ਉਹ ਇਹ ਚਾਹੁੰਦੇ ਨੇ ਕਿ 2 ਧਿਰਾਂ ਟਕਰਾ ਜਾਣ ਅਤੇ ਪੰਜਾਬ ਦਾ ਜਿਹੜਾ ਅਮਨ ਚੈਨ ਆ ਇਹਨੂੰ ਅੱਗ ਲੱਗ ਜੇ। 1 ਧਿਰ ਬਠਿੰਡੇ ਨੂੰ ਜਾ ਰਹੀ ਆ, 2 ਧਿਰ ਪਟਿਆਲੇ ਨੂੰ ਆ ਰਹੀ ਆ, ਕਿਤੇ ਵੀ ਉਹਨਾਂ ਦਾ ਆਪਸ ਵਿੱਚ ਟਕਰਾਅ ਹੋ ਸਕਦਾ, ਕਿਤੇ ਵੀ ਉਹਨਾਂ ਦਾ ਆਪਸ ਦੇ ਵਿੱਚ ਉਹ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਉਹ ਡਾਂਗੋ ਡਾਂਗੀ ਛੋਟੋ ਛੋਟੀ ਅਤੇ ਦੂਸਰਿਆਂ ਗੋਲੀਆਂ ਤੱਕ ਚੱਲਣ ਦੀ ਨੌਬਤ ਵੀ ਆ ਸਕਦੀ ਆ, ਖੂਨ ਖਰਾਬਾ ਵੀ ਹੋ ਸਕਦਾ, ਇਸ ਗੱਲ ਨੂੰ ਨਹੀਂ ਵਿਚਾਰਿਆ ਗਿਆ। ਅਤੇ ਇਹ ਐਲਾਨ ਆ ਜਿਹੜਾ ਉਹਨੇ ਸਿਰਫ ਅਤੇ ਸਿਰਫ ਉਹ ਆਪਣੀ ਉਹ ਜਿਹੜੀ ਬੜਕ ਵਾਲੀ ਗੱਲ ਹੁੰਦੀ ਆ ਕਿ ਉਹਨੇ ਕਿਹਾ ਕਿ ਕੈਪਟਨ ਦੀ ਬੜਕ ਤੋਂ ਮੈਂ ਵੱਡੀ ਬੜਕ ਮਾਰਨੀ ਆ, ਸਿਰਫ ਅਤੇ ਸਿਰਫ ਇਹ ਸੋਚ ਦੇ ਨਾਲ ਉਹਨੇ ਇਹ ਗੱਲ ਕਹੀ ਆ ਕਿ ਅਸੀਂ ਜਿਸ ਦਿਨ ਕੈਪਟਨ ਬਠਿੰਡੇ ਰੈਲੀ ਕਰੂਗਾ ਅਸੀਂ ਉਸੇ ਦਿਨ ਪਟਿਆਲੇ ਉਹਦੇ ਮਹਿਲਾਂ ਦੇ ਬਾਹਰ ਉਸ ਤੋਂ ਵੱਡੀ ਰੈਲੀ ਕਰਾਂਗੇ, ਇਸ ਤੋਂ ਇਲਾਵਾ ਇਹਦੇ ਵਿੱਚ ਹੋਰ ਕੁਛ ਨਹੀਂ। ਸੋ ਅਸੀਂ ਜਿਹੜੀ ਵਾਰ ਵਾਰ ਗੱਲ ਕਰ ਰਹੇ ਹਾਂ ਕਿ ਹਾਕਮ ਨੇ, ਉਹ ਸਮੇਂ ਦੇ ਹਾਕਮ ਨੇ, ਉਹਨਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ। ਜੇ ਉਹਨਾਂ ਨੇ ਇਹ ਗੱਲ ਠਾਣ ਹੀ ਲਈ ਆ ਕਿ ਪੰਜਾਬ ਦੇ ਅਮਨ ਚੈਨ ਨੂੰ ਅੱਗ ਲਾਉਣੀ ਹੀ ਲਾਉਣੀ ਆ ਤਾਂ ਗੱਲ ਵੱਖਰੀ ਆ, ਪਰੰਤੂ ਜੇ ਕਿਤੇ ਵੀ ਉਹਨਾਂ ਦੇ ਮਨ 'ਚ ਇਹ ਆ ਕਿ ਉਹਨਾਂ ਨੂੰ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਹੋਈ ਆ, ਪੰਜਾਬ ਦੀ ਬਾਂਗਡੋਰ ਸੌਂਪੀ ਹੋਈ ਆ, ਉਹਨਾਂ ਦਾ ਫਰਜ਼ ਆ ਕਿ ਗੱਲੀਬਾਤੀ ਉਹ ਕਹਿੰਦੇ ਆ ਕਿ ਅਸੀਂ ਪੰਜਾਬ ਦੀ ਸ਼ਾਂਤੀ ਲਈ ਸਿਰ ਦੇ ਦਿਆਂਗੇ, ਇਸ ਦੀ ਕੋਈ ਨੌਬਤ ਨਹੀਂ। ਪੰਜਾਬ ਦੀ ਸ਼ਾਂਤੀ ਨੂੰ, ਪੰਜਾਬ ਦੇ ਅਮਨ ਨੂੰ, ਪੰਜਾਬ ਦੇ ਚੈਨ ਨੂੰ ਕਿਸੇ ਤੋਂ ਕੋਈ ਖਤਰਾ ਨਹੀਂ, ਸਵਾਏ ਇਹ ਜਿਹੜੇ ਇਹ ਗੱਲਾਂ ਕਹਿ ਰਹੇ ਨੇ ਕਿ ਅਸੀਂ ਸ਼ਾਂਤੀ ਲਈ ਸਿਰ ਦੇ ਦਿਆਂਗੇ, ਆਪਣੀ ਜਾਨ ਦੇ ਦਿਆਂਗੇ, ਇਹਨਾਂ ਤੋਂ ਇਲਾਵਾ ਹੋਰ ਕਿਸੇ ਤੋਂ ਪੰਜਾਬ ਦੇ ਅਮਨ ਚੈਨ ਸ਼ਾਂਤੀ ਨੂੰ ਕੋਈ ਖਤਰਾ ਨਹੀਂ। ਕੀ ਰੈਲੀਆਂ ਦੇ ਰੌਲੇ ਰੱਪੇ ਦੇ ਵਿੱਚ ਪੰਜਾਬ ਤੇ ਖਾਸ ਕਰਕੇ ਸਿੱਖਾਂ ਦੇ ਗੈਰ ਗੰਭੀਰ ਮੁੱਦਿਆਂ ਨੂੰ ਪਿੱਛੇ ਨਹੀਂ ਸੁੱਟ ਦਿੱਤਾ ਗਿਆ, ਤੁਸੀਂ ਇਸ ਦੇ ਸੰਬੰਧ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਤੇ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਦੇਖੋ ਭਾਈ, ਜਿਹੜੀ ਗੱਲ ਤੁਸੀਂ ਕੀਤੀ ਆ ਬਿਲਕੁਲ, ਮਤਲਬ ਜਿਹਨੂੰ ਅਸੀਂ 16 ਅਨੇ ਕਹਿੰਦੇ ਨੇ ਕਿ 16 ਅਨੇ ਸਹੀ ਆ ਕਿ ਅੱਜ ਜਿਹੜੇ ਪੰਜਾਬ ਦੇ ਗੈਰ ਗੰਭੀਰ ਮੁੱਦੇ ਨੇ, ਪਹਿਲਾਂ ਸਾਡਾ ਧਾਰਮਿਕ ਮੁੱਦਾ ਸੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਮਾਣ ਸਨਮਾਨ, ਉਹਨਾਂ ਦੀ ਮਤਲਬ ਜਿਹੜੀ ਬੇਅਦਬੀ ਹੋਈ ਆ ਉਹਦਾ ਮੁੱਦਾ ਸੀ। 1 ਜੂਨ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਪਾਵਨ ਸਰੂਪ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੋਏ ਨੇ, ਹਾਲੇ ਤੱਕ ਨਾ ਦੋਸ਼ੀ ਅਤੇ ਨਾ ਗੁਰੂ ਸਾਹਿਬ ਦਾ ਸਰੂਪ ਉਹ ਹਾਲੇ ਤੱਕ ਨਹੀਂ ਲੱਭਿਆ ਗਿਆ। ਉਸ ਤੋਂ ਬਾਅਦ ਬਰਗਾੜੀ ਦੇ ਵਿੱਚ ਉਹ ਜਿਹੜੇ ਪੋਸਟਰ ਲੱਗੇ, ਜਿਹਨੇ ਅੱਗ ਲਾਉਣ ਵਾਲੇ ਪੋਸਟਰ ਲੱਗੇ, ਉਹਨਾਂ ਦੇ ਦੋਸ਼ੀ ਹਾਲੇ ਤੱਕ ਨਹੀਂ ਫੜੇ ਗਏ। ਉਸ ਤੋਂ ਬਾਅਦ ਬਰਗਾੜੀ ਦੇ ਵਿੱਚ, ਉਹ ਤੋਂ ਬਾਅਦ ਮਲਕੇ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਕਰਕੇ ਉਹਨਾਂ ਦੀ ਬੇਅਦਬੀ ਨਰਾਦਰੀ ਕੀਤੀ ਗਈ ਆ, ਉਹਦੇ ਦੋਸ਼ੀ ਆ ਉਹ ਹਾਲੇ ਤੱਕ ਨਹੀਂ ਲੱਭੇ ਗਏ। ਉਸ ਤੋਂ ਬਾਅਦ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰ ਰਹੇ ਹਾਂ, ਸਿੱਖ ਸੰਗਤਾਂ 'ਤੇ ਗੋਲੀ ਚੱਲੀ, 2 ਸਿੰਘ ਸ਼ਹੀਦ ਹੋਏ, ਉਹਦੇ ਦੋਸ਼ੀ ਆ ਜਿਹੜੇ ਪੁਲਿਸ ਵਾਲੇ, ਜਿਹੜੇ ਗੋਲੀ ਚਲਾਉਣ ਵਾਲੇ ਅਤੇ ਗੋਲੀ ਦਾ ਹੁਕਮ ਦੇਣ ਵਾਲੇ, ਉਹਨਾਂ 'ਤੇ 22 ਨੇਮ ਹਾਲੇ ਤੱਕ ਪਰਚਾ ਨਹੀਂ ਦਰਜ ਹੋਇਆ। ਅਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਨਿਰੰਤਰ ਕਿਸੇ ਦਿਨ ਗੁਰੂ ਗ੍ਰੰਥ ਸਾਹਿਬ ਦੀ, ਕਿਸੇ ਦਿਨ ਪਵਿੱਤਰ ਗੁਟਕਿਆਂ ਦੀ, ਬੇਅਰ ਗੁਰਬਾਣੀ ਦੀ ਨਿਰੰਤਰ ਬੇਅਦਬੀ ਹੋ ਰਹੀ ਆ, ਪਰੰਤੂ ਦੁਸ਼ਟ ਦੋਸ਼ੀ ਤਾਕਤਾਂ ਨੇ ਜਿਹੜੀਆਂ ਉਹ ਫੜੀਆਂ ਨਹੀਂ ਜਾ ਸਕੀਆਂ, ਉਹ ਗ੍ਰਿਫਤ ਵਿੱਚ ਨਹੀਂ ਆ ਸਕੀਆਂ। ਮੁੱਦਾ ਇਸ ਪੰਜਾਬ ਦਾ ਜਿਹੜਾ ਮੁੱਖ ਮੁੱਦਾ ਇਹ ਸੀ। ਉਸ ਤੋਂ ਇਲਾਵਾ ਪੰਜਾਬ ਆਰਥਿਕ ਤੌਰ 'ਤੇ ਤਬਾਹ ਹੋ ਰਿਹਾ, ਪੰਜਾਬ ਰਾਜਨੀਤਿਕ ਤੌਰ 'ਤੇ ਤਬਾਹ ਹੋ ਰਿਹਾ, ਸਮਾਜਿਕ ਤੌਰ 'ਤੇ, ਸਮਿਤ ਮਤਲਬ ਹਰ ਵਿੱਦਿਅਕ ਸਿਹਤ ਹਰ ਖੇਤਰ ਦੇ ਵਿੱਚ ਪੰਜਾਬ ਦੇ ਵਿੱਚ ਇਸ ਵੇਲੇ ਹਾਹਾਕਾਰ ਆ।
कोई इहदा बाली वास नहीं। ये जिहड़ियां सारियां गैर गंभीर समस्यावां ने कि पंजाब दे किसान, दो किसान रोज़ आए दिन चढ़ते सूरज खुदकुशियां कर रहे हैं, तीन साडे नौजवान आ जिहड़े नशियां कारण मौत दे मूँह जा रहे हैं, कैंसर कारण हर चार दिन च पंज मौतां हो रही। ये जिहड़ियां गैर गंभीर पंजाब दीआं समस्यावां ने, इन्हां दी अज कोई गल ही नहीं हो रही। गल हो गई आ रैलियां दी, अज कांग्रेस ने कह अज अकाली दल कर रहे हैं, वो गल चढ़ती है जी, उत्थे किन्नियां बसां गईयां, किन्ना कट होया, किन्नी शराब वंडी गई, कल नूं कांग्रेस वाले करनगे फिर वो गल शुरू हो जूगी, उत्थे किन्ने बंदे गए, किन्नियां बसां होईयां, की होया, वो हो जू, उस तो बाद आप वाले शुरू कर देंगे। मतलब आ जिहड़ा साल है 2016 का, ये सारा रैलियां दे खाते च ही चलिया गया, तो वो पंजाब दीआं गैर गंभीर समस्यावां जिन्हां नूं लैके असीं 2017 फैसला करना कि असी पंजाब की बागडोर किनू संभालनी, वो सारिया एक तरह ठंडे वास्ते चलिया जाणगियां। तो फिर मैनू नहीं लगता कि असी 2017 सही फैसला कर सकांगे, तो फिर उही द्वारा पंजाब की जिहड़ी बदकिस्मती दा काले दौर का गेड़ आ जिहड़ा वो असी उन्हूं द्वारा वापस सद्दा दे सकते हैं। सो ये जरूरी आ पंजाब के लोगों के लिए कि वो इन्हां रैलियां के रौले तो बाहर आके, इन्हां सियासी लोगों का काम है कि इन्होंने लोगों का जिहड़ा उन्हां दीआं मुख समस्यावां ने, चाहे वह रोजी रोटी दी आ, चाहे उन्हां दे धर्म दी आ, ते चाहे उन्हां दे बच्चियां दे भविख दी आ, उन्हां सारियां समस्यावां तो लोगों का ध्यान हटा के रैलियां दे रौले वल लै आउणगे, उस तों बाद जिहड़ियां ग्रांटां ने जिहड़ियां देण दे गफ्फियां दे रौले वल लै आउणगे, उस तों बाद फिर वोटां खरीदण दा जिहड़ा नशा वंडण दा दौर आ, पैसे वंडण दा दौर आ, उधर ले आउणगे। सो इन्हां लोकां दा हमेशा इन्हां दी खेड रही आ, सियासी खेड रही आ कि मुख मुद्दियां तो, गंभीर मुद्दियां तो लोकां दा ध्यान हटा के होर मुद्दियां वल लै जाओ। सो पंजाब दे लोकां नूं भी इस करके सिखां नूं चाहीदा कि अज जिहड़े साडे सामने मुख मुद्दे ने, गुरु ग्रंथ साहिब जी दा, गुरु ग्रंथ ते गुरु पंथ दी होंद दा मुद्दा, ते जिहड़ी पंजाब तबाह हो रहा, पंजाब मर रहा वा, पंजाब का जवान मर रहा, पंजाब का किसान मर रहा, ये समस्यावां ने जिहड़ियां इन्हां नूं सानूं अखों परोखे नहीं होण देना चाहिए। सुखबीर जी, तुसीं एक सूबे के उप मुख्यमंत्री हो, तुहानूं भी बहुत वड्डी सूबे के प्रति जिम्मेवारी बनती है, सो तुहानूं बनती अपनी जिम्मेवारी सूबे प्रति जरूर निभानी चाहीदी है, क्योंकि जिम्मेवारी निभाउण दा मौका किसे किसे नूं मिलता है, तो जिहड़ा इंसान मौका गवा बैठता है उसनूं कदे दोबारा मौका नहीं मिलता। सो ये साडा अज दा मुद्दा प्रोग्राम, कल नवे मुद्दे दे नाल तुहाडे लई फिर हाजिर होवांगे, सानूं दिओ इजाजत। वाहिगुरू जी का खालसा, वाहिगुरू जी की फतेह।